मतदाता है वोट देना आता है। देश के मतदाता है वोट देना आता है। देश के मतदाता है वोट देना आता है। किली पे स्याही का निशान जादू का दाता की पहचान। बधाइयां शुभकामनाएं। आज ऐसे इथे स्वीप का कार्यक्रम लिए एक अपना त्यौहार है साला जन्माष्टमी ਉਹਦੇ ਕੰਨੇ ਕੰਨੇ ਇੱਕ ਨਵਾਂ ਤਿਉਹਾਰ ਆਵਾ ਦਾ ਜਿਹੜਾ 25 ਤਰੀਕ ਹੈ ਉਹ ਹੈ ਨੈਸ਼ਨਲ ਫੈਸਟੀਵਲ ਜਿਹਦੇ ਵਿੱਚ ਅਸੀਂ ਆਪਣੀ ਸਰਕਾਰ ਵੀ ਚੁਣਨੀ ਆਪਣਾ ਵੋਟ ਪਾਉਣਾ ਸਾਡਾ ਵੋਟ ਜਿਹੜਾ ਹੈ ਕੀਮਤੀ ਵੋਟ ਹੈ ਉਹ ਅਸੀਂ ਕੀ ਹੈ ਹੱਕ ਹੈ ਕਿ ਅਸ ਆਪਣਾ ਕੀਮਤੀ ਵੋਟ ਪਾਚਾ ਅਗਰ ਅਸ ਕਿਸੇ ਦਾ ਪ੍ਰਲੋਭਨ ਵਿੱਚ ਆਈਏ ਆਪਣਾ ਵੋਟ ਕਿਸੇ ਦੇ ਕੇ ਇਹਦਾ ਮਤਲਬ ਅਸੀਂ ਉਹਨੇ ਖਰੀਦ ਹੀ ਲਿਆ ਸਾਡਾ ਵੋਟ ਦੀ ਕੀਮਤ ਥੋੜ੍ਹੀ ਹੋਈ ਅਸੀਂ ਕਿ ਉਹਨੇ ਨਹੀਂ ਸੁਣਨੀ ਸਾਡੀ ਗੱਲ ਕੋਈ ਨਹੀਂ ਸੁਣਨੀ ਨਾ ਗੇ ਸੁਣਨੀ ਨਾ ਗੇ ਭੰਨੀ ਇਸ ਵਾਸਤੇ ਕੋਸ਼ਿਸ਼ ਕਰਨਾ ਹੀ ਹੈ ਕਿ ਅਸ ਆਪਣਾ ਵੋਟ ਸੋਚੀਏ ਪਾਚਾ ਸਾਡਾ ਵੋਟ ਦੀ ਕੀਮਤ ਹੈ ਉਂਗਲੀ ਪਰ ਉਹਦੀ ਗੇ ਉਂਗਲੀ ਪਰ ਸਿਆਹੀ ਦਾ ਨਿਸ਼ਾਨ ਹੁੰਦਾ ਜਿਹੜਾ ਇੱਕ ਜਾਗਰੂਕ ਮਤਦਾਨ ਦਾਤਾ ਉਹ ਹੈ ਜਾਗਰੂਕ ਮਤਦਾਤਾ ਦੀ ਉਂਗਲੀ ਪਰ ਗਿਆ ਸਿਆਹੀ ਦਾ ਨਿਸ਼ਾਨ ਹੁੰਦਾ ਹੈ ਇਸ ਵਾਸਤੇ ਅਸੀਂ ਵੋਟ ਪਾਉਣਾ ਹੈ ਔਰ 25 ਤਰੀਕ ਕੋਸ਼ਿਸ਼ ਕਰਨੀ ਹੈ ਕੋਈ ਵੀ ਆਦਮੀ ਜਿਹੜਾ ਇਹ ਗੱਲ ਆਖਦਾ ਕਿ ਮੇਰਾ ਵੋਟ ਗਿਣਿਆ ਨਹੀਂ ਜਾਂਦਾ ਇੱਕ ਇੱਕ ਵੋਟ ਦੀ ਵੈਲਿਊ ਹੈ ਇੱਕ ਇੱਕ ਵੋਟ ਗਿਣਿਆ ਜਾਂਦਾ ਇੱਕ ਇੱਕ ਵੋਟ ਗਿਣਿਆ ਜਾਂਦਾ ਰਾਜਸਥਾਨ ਅਸੈਂਬਲੀ ਵਿੱਚ ਇੱਕ ਵੋਟ ਕਿੰਨੇ ਸੀ ਪੀ ਜੋਸ਼ੀ ਸਾਹਿਬ ਆਪਣੀ ਇਲੈਕਸ਼ਨ ਹਾਰ ਗਏ ਜੇ ਲੈ ਕੇ ਉਹਨੇ ਆਪਣੀ ਲਾੜੀ ਦੀ ਘਰੇ ਮਾਊ ਗਈ ਅਤੇ ਕੰਨੇ ਡਰਾਈਵਰ ਕੀ ਵੋਟ ਪਾਉਣ ਨਹੀਂ ਜਾਣ ਦਿੱਤਾ ਅਗਰ ਉਹਨੇ ਵੋਟ ਪਾਉਣ ਜਾਣ ਦਿੱਤੇ ਤਾਂ ਹੁੰਦਾ ਤਾਂ ਇਹਦਾ ਮਤਲਬ ਦੋ ਵੋਟਾਂ ਨਹੀਂ ਜਿੱਤੀ ਜਾਣਾ ਹਾਂ ਇਹਦਾ ਮਤਲਬ ਵੋਟ ਸਾਡਾ ਗਿਣਿਆ ਜਾਂਦਾ ਨਾ ਜਿੰਨੇ ਚਿਰ ਅਸੀਂ ਆਪਣਾ ਵੋਟ ਕੀ ਆਪਣੇ ਸੋਚਣ ਦਾ ਮਨਾਂ ਕੰਨੇ ਨਹੀਂ ਪਾਗੇ ਇਹਦਾ ਮਤਲਬ ਹੈ ਅਸ ਕਿਸੇ ਦੇ ਬਹਿਕਾਵੇ ਵਿੱਚ ਆਏ ਹਾਂ ਅਸੀਂ ਕਿਸੇ ਦੇ ਬਹਿਕਾਵੇ ਵਿੱਚ ਨਹੀਂ ਆਉਣਾ ਕੋਈ ਜਾਤ ਪਾਤ ਧਰਮ ਰੰਗ ਇਹ ਚੀਜ਼ਾਂ ਨਹੀਂ ਦੇਖਣੀਆਂ ਅਸੀਂ ਉਹ ਦੇਖਣਾ ਕਿ ਜਿਹੜਾ ਅੱਛਾ ਕੈਂਡੀਡੇਟ ਹੈ ਉਸੇ ਵੋਟ ਪਾਉਣਾ ਔਰ ਵੋਟ ਪਾਉਣਾ ਗੇ ਪਾਉਣਾ ਅਗਰ ਅਸੀਂ ਕੈਂਡੀਡੇਟ ਅੱਛੇ ਨਹੀਂ ਲੱਭਦੇ ਤਾਂ EVM ਉੱਪਰ ਨੋਟਾਂ 'ਤੇ ਹੈ ਨੋਟਾਂ ਦਬਾਓ ਆਪਣਾ ਵੋਟ ਪਾਓਗੇ ਪਾਓ ਠੀਕ ਹੈ ਇਸ ਵਾਸਤੇ ਕੋਸ਼ਿਸ਼ ਕਰੋ ਕਿ 25 ਕੀ ਆਪੂ ਵੀ ਜਾਓ ਆਪਣਾ ਕੰਨੇ 10-15 ਆਦਮੀਆਂ ਵੀ ਲਈਏ ਜਾਓ ਅਤੇ ਤਾਂ ਕਿ ਸਾਡਾ ਵੋਟ ਪਵੇ ਵੋਟ ਦੀ ਕੀਮਤ ਗਿਣੋ ਉਹ ਹੈ ਵੋਟ ਸਾਡਾ ਗਿਣਿਆ ਜਾ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਵੋਟ ਸਾਡਾ ਹੱਕ ਹੈ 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 ਦੇਸ਼ ਕੇ ਮਤਦਾਤਾ ਹੈ ਵੋਟ ਦੇਣਾ ਆਤਾ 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 ਹੈ ਉਂਗਲੀ ਪੇ ਸਿਆਹੀ ਕਾ ਨਿਸ਼ਾਨ ਜਾਗਰੂਕ ਮਤਦਾਤਾ ਕੀ ਪਹਿਚਾਨ ਉਂਗਲੀ ਪੇ ਸਿਆਹੀ ਕਾ ਨਿਸ਼ਾਨ ਜਾਗਰੂਕ ਮਤਦਾਤਾ ਕੀ ਪਹਿਚਾਨ ਧੰਨਵਾਦ।